कोऑपरेटिव वालों जो कि वख वख अदारे चलाए जा रहे हैं, इस तरह सहकारिता दे जो सभावां खोलियां गईयां ने एरिया वाइज, जिन्हां दे विच किसानां नूं ते होर लोड़वंदां नूं इक सोसाइटी बना के उहदे विच उहनां दे लोड़ीं दी सहायता की जाती है, जिवें कि खाद अते संद जो कि प्रोवाइड करवाउणा ते अपने कोई भी हिस्सेदारी पा के उस दे विच जिवें हाड़ी सौनी दे नाल उह पैसों का भुगतान करता है ते उहनूं सौखे ढंग दे नाल अपने कम्मां नूं निपटा सकदा है। इस तरह कई अपने अदारे राहीं लोन वगैरह देने ते उहनां दी सहायता करनी ते बिना कास्त करन वालियां दे भी कई तरह दे स्कीमां इस अदारियां दे विच दित्तियां जांदियां ने। इस तरह सहकारिता दे जो दिवस वख वख मनाए जांदे ने, हुण सहकारिता हफ्ता मनाया जांदा है जिस दे विच अपने सकत्तरां नूं इकट्ठे करके सभावां दे नूं अते मैंबरां नूं जानकारी दित्ती जांदी है, पिछले लेखे जोखे की गल की जाती है ते होर जागरूकता दित्ती जांदी है। इस तरह मोहाली जिले के खरड़ अधीन सियालबा विखे वख वख सभावां दे सकत्तरां अते मैंबरां दे जो अज सैमीनार लगाया गया, जिस दे विच विभाग दे वल्लों सहायक रजिस्ट्रार अते होर उन्हां दे सीनियर जो अफसर साहिबान ने वह भी पहुँचे ने। उन्हां सारे ही महारा ने आपो अपने भाषणां दे विच मैंबरां नूं इस बारे की जानकारी दित्ती है कि यह सहकारिता की वह कम करती है, की कुछ सानू उसके फायदे मिलते हैं, इस संबंधी आपां उन्हां दे नाल गलबात करांगे। सर पहला तो जो सहकारिता उस बारे बहुत घट आम कईयां नूं जानकारी जिहड़े जुड़े हुए ने उन्हां तों बिना हुंदी है, उस दे बारे तुसीं जानकारी दिओ ते जो आपां सहकारिता दा हफ्ता मना रहे हां इसका की एजेंडा है ये भी सारा तुसीं दस्सो जी। सत श्री अकाल जी सारयां नूं। पहले तो जी जिहड़ी सहकारिता एक साडी जिहड़े साडे किसान भरा हैगे ने, जिहड़े साडे पूरे पंजाब दे विच किसान भरा हैगे ने, इन्हां नूं वक्खरी वक्खरी जिहड़ियां फैसिलिटीज़ देने दे लई इह साडा एक महकमा बनाया गया है, सहकारिता डिपार्टमेंट जिहड़ा हैगा, एग्रीकल्चर डिपार्टमेंट दा मोस्टली लोगों नूं पता हुंदा है, सहकारिता विभाग दा जिहड़ा हैगा है, जिहड़े तां किसान जिहड़े सैकटरी साहिबान साडे हैगे ने जिहड़े जुड़े ने उहनां नूं तां पता ही है, लेकिन बाकी कई शहरां दे विच जिहड़े लोग हुंदे ने उहनां नूं इन्ना नहीं पता हुंदा। कुछ जिहड़े मेन मेन जिहड़ियां चीज़ां हैगियां जिवें कि वेरका प्रोडक्ट सारे यूज़ करदे ने, लेकिन उहनां नूं इह नहीं पता होएगा कि इस जिहड़ी हैगी है कि कोऑपरेटिव अदारे दी एक वस्तु हैगी है। उस तो बाद मार्कफेड दीयां चीज़ां आम लोग की जिहड़े हैगे ने वरतदे ने, मार्कफेड दा घिओ, मार्कफेड दा तेल हो गया, या मार्कफेड दे बाकी जिहड़े प्रोसैसिंग फूड वगैरह हुंदे ने, फॉरन दे विच बहुत सारे जिहड़े मार्कफेड दे प्रोडक्ट हैगे ने जांदे ने, जिवें सरों दा साग टिन दे डब्बियां दे विच पैक हो के जांदा है, खांदे सारे ने, लेकिन उहनां नूं इन्ना नॉलेज नहीं हुंदी है, इन्ना पता नहीं हुंदा कि ये जिहड़े हैगे कोऑपरेटिव अदारे तो एक कोऑपरेटिव अदारा है एंड उहदा एक प्रोडक्ट हैगा आ। जिहड़ियां बहुत सारियां शुगर मिलां पंजाब दे विच चलदियां ने ये कोऑपरेटिव हैगियां ने। सो मेन जिहड़ा मोटिव हैगा जिहड़े साडे किसान भरा हैगे ने उहनां नूं उहनां दी फैसिलिटेट करना, उहनां नूं जिवें हुण जदों ये फसल लगदी है सब तो पहले इहनां नूं जिहड़ी फसल दे लई जो भी इहनां नूं लोन वगैरह दी लोड़ हुंदी है उह इहनां नूं कोऑपरेटिव एक सोसाइटियां बणाईआं हुंदीआं, सोसाइटीज़ दे जिहड़े एक कमेटी बनती है बतौर इलैक्शन होंगी उन्हों की एक कमेटी बनती, उसके इंपलॉई होंगे ने जिवें साडे सकत्तर साहिबान ने ये सारे उत्थे इन्हां नाल डायरैक्ट डीलिंग करते हैं, इन्हां दीआं वस्तुआं जरूरी वस्तुआं जिवें कि खाद वगैरह जिहड़ी कि अजकल DAP की जिहड़ी जरूरत हैगी है जदों ये कणक वगैरह के सीजन के लगा दे लई, सो DAP प्रोवाइड कराना, इन्हां नूं लोन देना कोऑपरेटिव बैंकों के थ्रू, ये सारा काम जिहड़ा हैगी है सहकारिता विभाग के अंडर जी। जिवें अज भी आपां कैंप लगाया तो सहकारिता जो वीक मनाया जाता तुहाडे वल्लों उस दे विच की जानकारी जो दित्ती जांदी है? जानकारी दित्ती जांदी है जिवें कि अजकल जिहड़ियां हैगियां असीं देख रहे हां कि हवा जिहड़ी हैगी आ उहदे रिगार्डिंग बड़ा कहिंदे कि जिहड़ी अपनी स्टबल बर्निंग जिहड़ा मेन पक्ष दा मुद्दा हैगा कि जिहड़ी पराली बच गई आ उहनूं साड़ना नहीं हैगा उहदे नाल जिहड़ी हवा है दूषित हुंदी आ, सो उहदे रिगार्डिंग गवर्नमेंट ने बड़ियां सारियां नवीं मशीनस जिहड़ियां जिवें कि हैप्पी सीडर हैगे आ, सुपर सीडर हैगे ने जिहड़े कि पराली नूं मैनेज करदे ने, उहनूं साड़न दी लोड़ नहीं पैंदी, उसनूं मल्चर्स हैगे ने उसनूं कट के या उसदे थ्रू ही सीड्स पा के खड़ी पराली नूं मैनेज करके उहदे
ਵਿੱਚ ਜਿਹੜੇ ਪਾਉਂਦੇ ਸੋ ਦੈਟ ਕਿ ਉਹਨੂੰ ਸਾੜਨ ਦੀ ਲੋੜ ਨਾ ਪਵੇ ਅਤੇ ਉਹਨਾਂ ਦੇ ਨਾਲ ਜਿਹੜੀ ਹਵਾ ਹੈਗੀ ਆ ਉਹ ਦੂਸ਼ਿਤ ਨਾ ਹੋਵੇ। ਇੱਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਨਵੀਆਂ ਸਕੀਮਸ ਆਉਂਦੀਆਂ ਨਾ ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਆ। ਹੋਰ ਜਿਵੇਂ ਨਵੇਂ ਪ੍ਰੋਡਕਟਸ ਜਿਹੜੇ ਇਫਕੋ ਲਾਂਚ ਕਰਦੀ, ਨਵੇਂ ਪੈਸਟੀਸਾਈਡਸ, ਨਵੀਆਂ ਦਵਾਈਆਂ, ਕੀਟਨਾਸ਼ਕ ਜਿਹਦੇ ਨਾਲ ਇਹਨਾਂ ਦੀਆਂ ਜਿਹੜੀਆਂ ਫਸਲਾਂ ਹੈਗੀਆਂ ਹੋਰ ਵਧੀਆ ਤਰੀਕੇ ਨਾਲ ਉੱਗ ਸਕਣ, ਉਹਨਾਂ ਨੂੰ ਕੀਟਾ ਜਿਹੜੇ ਕੀੜੇ ਵਗੈਰਾ ਹੁੰਦੇ ਨੇ ਉਹਨਾਂ ਤੋਂ ਬਚਾਇਆ ਜਾ ਸਕੇ, ਉਹਨਾਂ ਬਾਰੇ ਜਿਹੜੀ ਜਾਣਕਾਰੀ ਹੈਗੀ ਆ ਦਿੱਤੀ ਜਾਂਦੀ ਹੈ। ਜਿਵੇਂ ਜੀ ਵਾਤਾਵਰਨ ਦੇ ਲਈ ਪਰਾਲੀ ਦੀ ਸਮੱਸਿਆ ਦਾ ਆ ਰਹੀ ਹੈ, ਪਰ ਕਿਸਾਨਾਂ ਦਾ ਵਾਰ ਵਾਰ ਕਹਿਣਾ ਕਿ ਉਹਨਾਂ ਨੂੰ ਜੋ ਮਸ਼ੀਨਾਂ ਦੀ ਲੋੜ ਹੈ ਉਹਨਾਂ ਦਾ ਖਰਚਾ ਬਹੁਤ ਆਉਂਦਾ ਹੈ ਅਤੇ ਉਹ ਸਹਾਇਤਾ ਨਹੀਂ ਸਰਕਾਰ ਵੱਲੋਂ ਹੋ ਰਹੀ। ਵਾਤਾਵਰਨ ਵਿਭਾਗ ਨੇ ਵੀ ਕਿਹਾ ਕਿ ਉਹ ਸਹਾਇਤਾ ਅਜੇ ਕਿਸਾਨਾਂ ਦੀ ਨਹੀਂ ਹੋ ਸਕੀ। ਆਪਾਂ ਜੇਕਰ ਸਹਿਕਾਰਤਾ ਵੱਲੋਂ ਗੱਲ ਕਰੀਏ ਤਾਂ ਕੀ ਕੁਝ ਕਿਸਾਨਾਂ ਦੀ ਇਸ ਲਈ ਸਹਾਇਤਾ ਹੋ ਸਕਦੀ ਹੈ ਕਿ ਇਹ ਵਾਤਾਵਰਨ ਨੂੰ ਬਚਾਇਆ ਜਾ ਸਕੇ ਅਤੇ ਕਿਸਾਨ ਨੂੰ ਵੀ ਕੋਈ ਖਰਚਾ ਵਾਧੂ ਨਾ ਪਵੇ? ਜੀ, ਜਿਹੜੀ ਇਸ ਟਾਈਮ 'ਤੇ ਕੇਂਦਰ ਸਰਕਾਰ ਹੋ ਗਈ ਜਾਂ ਰਾਜ ਸਰਕਾਰ ਹੋ ਗਈ, ਦੋਨੋਂ ਹੀ ਇਸ ਮੁੱਦੇ ਨੂੰ ਲੈ ਕੇ ਬੜੀਆਂ ਗੰਭੀਰ ਨੇ। ਹੁਣੇ ਇਸ ਸੀਜ਼ਨ ਦੇ ਵਿੱਚ ਹੀ ਟੋਟਲ 17 ਜਿਹੜੇ ਸੁਪਰ ਸੀਡਰ ਸੀਗੇ ਖਰੜ ਸਰਕਲ ਦੇ ਵਿੱਚ ਉਹ ਡਿਸਟ੍ਰੀਬਿਊਟ ਕਰਨ ਦਾ ਪ੍ਰੋਗਰਾਮ ਸੀਗਾ। ਉਹਨਾਂ ਦੇ ਵਿੱਚੋਂ 6 ਜਿਹੜੇ ਹੈਗੇ ਨੇ ਉਹ ਆਲਰੇਡੀ ਡਿਸਟ੍ਰੀਬਿਊਟ ਹੋ ਚੁੱਕੇ ਨੇ। ਉਹਦੇ ਵਿੱਚ ਸਾਡੇ ਜਿਹੜੇ ਮੈਕਸ ਹੋਸਪਿਟਲ ਹੈਗੇ ਨੇ ਉਹਨਾਂ ਦਾ ਵੀ ਯੋਗਦਾਨ ਰਿਹਾ ਆ। ਉਹਨਾਂ ਨੇ ਉਹ ਵੱਖਰੀਆਂ ਵੱਖਰੀਆਂ ਸੁਸਾਇਟੀਜ਼ ਨੂੰ ਜਿਵੇਂ ਕਿ ਇੱਕ ਮਾਨਕਪੁਰ ਸ਼ਰੀਫ ਜਿਹਨਾਂ ਦੇ ਸੈਕਟਰੀ ਸਾਹਿਬਾਨ ਬੈਠੇ ਹੋਏ ਨੇ ਇੱਥੇ ਹੀ, ਉਹਨਾਂ ਦੀ ਸੁਸਾਇਟੀ ਨੂੰ ਵੀ ਇੱਕ ਜਿਹੜਾ ਹੈਗਾ ਸੁਪਰ ਸੀਡਰ ਜਿਹੜਾ ਡਿਸਟ੍ਰੀਬਿਊਟ ਕੀਤਾ ਗਿਆ ਆ। ਸੋ ਸਰਕਾਰ ਲੱਗੀ ਹੋਈ ਆ ਆਪਣੇ ਪੱਧਰ 'ਤੇ ਜੀ, ਕਿਉਂਕਿ ਇਹ ਜਿਹੜੀ ਹੈਗੀ ਹੈ ਸਮੱਸਿਆ ਜਿਹੜੀ ਹੈ ਕਾਫੀ ਟਾਈਮ ਤੋਂ ਬਣੀ ਹੋਈ ਹੈ, ਇਸ ਨੂੰ ਠੀਕ ਕਰਨ ਦੇ ਲਈ ਵੀ ਕੁਝ ਸਮਾਂ ਲੱਗੇਗਾ। ਸੋ ਆਪਣੇ ਪੱਧਰ 'ਤੇ ਪੂਰੀ ਕੋਸ਼ਿਸ਼ ਜਾਰੀ ਹੈ ਜੀ। ਸਾਡੇ ਜਿਹੜੇ ਇੰਸਪੈਕਟਰ ਸਾਹਿਬਾਨ ਹੈਗੇ ਨੇ ਉਹ ਵੀ ਯੁੱਧ ਪੱਧਰ 'ਤੇ ਫੀਲਡ 'ਤੇ ਰਹਿੰਦੇ ਨੇ ਸਾਰਾ ਦਿਨ। ਉੱਥੇ ਹਰ ਇੱਕ ਕਿਸਾਨਾਂ ਨੂੰ ਜਿੱਥੇ ਵੀ ਜਿਹੜੇ ਸੈਕਟਰੀ ਸਾਹਿਬਾਨ ਹੁੰਦੇ ਨੇ, ਜਿਹੜੇ ਕਿਸਾਨ ਹੁੰਦੇ ਨੇ, ਡਾਇਰੈਕਟ ਮੈਂਬਰ ਹੁੰਦੇ ਨੇ, ਜਿਸ ਜਿਸ ਤਰ੍ਹਾਂ ਦੀ ਮਦਦ ਜਾਂ ਜਿਸ ਜਿਸ ਤਰ੍ਹਾਂ ਦੀ ਉਹਨਾਂ ਨੂੰ ਨੌਲੇਜ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਆ। ਸੋ ਦੈਟ ਕਿ ਜਿੱਥੇ ਵੀ ਉਹਨਾਂ ਨੂੰ ਥੋੜ੍ਹੀ ਬਹੁਤੀ ਕਮੀ ਪੇਸ਼ੀ ਜਾਂ ਕੋਈ ਚੀਜ਼ ਦੀ ਫੀਲ ਹੁੰਦੀ ਹੈ ਅੱਗੇ ਉਹ ਰਿਪੋਰਟ ਕਰ ਸਕਣ ਅਤੇ ਅਸੀਂ ਉਸ ਦਾ ਨਿਪਟਾਰਾ ਜਿਹੜਾ ਥਰੂ ਪ੍ਰੋਪਰ ਚੈਨਲ ਕਰਾ ਸਕੀਏ। ਸਰ, ਜਿਵੇਂ ਇਸੇ ਤਰ੍ਹਾਂ ਤੁਸੀਂ ਉਤਪਾਦਾਂ ਦੀ ਗੱਲ ਕੀਤੀ ਹੈ, ਕੋਈ ਵੀ ਵੱਖਰੋ ਵੱਖਰੇ ਪ੍ਰੋਡਕਟ ਬਣਾਏ ਜਾਂਦੇ ਨੇ, ਇਸੇ ਤਰ੍ਹਾਂ ਭਾਵੇਂ ਉਹ ਕੋਈ ਬੀਜ ਨੇ, ਪਰ ਜਿਹੜੀ ਕਈ ਪ੍ਰਾਈਵੇਟ ਕੰਪਨੀਆਂ ਵੱਲੋਂ ਬਣ ਕੇ ਆਉਂਦੇ ਨੇ, ਪਿੱਛੇ ਕਈ ਵਾਰੀ ਹੋਇਆ ਕਿ ਉਹ ਨਕਲੀ ਆ ਗਏ ਨੇ। ਅੱਜ ਕੱਲ੍ਹ ਭਾਵੇਂ ਦੁੱਧ ਪਨੀਰ ਦੀ ਗੱਲ ਕਰ ਲਈਏ, ਭਾਵੇਂ ਬੀਜਾਂ ਦੀ ਗੱਲ ਕਰ ਲਈਏ, ਪਰ ਜੇਕਰ ਆਪਣੇ ਜਿਹੜੇ ਸਹਿਕਾਰੀ ਵਿਭਾਗ ਨੇ ਉਹ ਆਪਣੇ ਤੌਰ 'ਤੇ ਤਿਆਰ ਕਰਕੇ ਭੇਜੇ, ਇਸ ਤਰ੍ਹਾਂ ਕੋਈ ਸੰਭਵ ਨਹੀਂ ਹੋ ਸਕਦਾ ਤਾਂ ਕਿ ਉਹਨੂੰ ਰੋਕਥਾਮ ਹੋ ਸਕੇ? ਜੀ, ਇਹਦੇ ਰਿਗਾਰਡਿੰਗ ਜਿਹੜੀ ਐਗਰੀਕਲਚਰ ਡਿਪਾਰਟਮੈਂਟ ਹੈਗਾ ਉਹਨੇ ਇੱਕ ਬਕਾਇਦਾ ਲਿਸਟ ਜਾਰੀ ਕੀਤੀ ਹੋਈ ਹੈ ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਦਵਾਈਆਂ ਜਿਹੜੀਆਂ ਕਿ ਮਾਨਤਾ ਪ੍ਰਾਪਤ ਹੈਗੀਆਂ ਨੇ, ਕੀਟਨਾਸ਼ਕ, ਫਰਟੀਲਾਈਜ਼ਰਸ, ਉਹ ਸਾਰਿਆਂ ਦੀ ਇੱਕ ਪ੍ਰੋਪਰ ਲਿਸਟ ਹੈਗੀ ਆ। ਅਸੀਂ ਆਪਣੇ ਇੰਸਪੈਕਟਰ ਸਾਹਿਬਾਨ ਦੇ ਥਰੂ ਸੈਕਟਰੀ ਸਾਹਿਬਾਨਾਂ ਨੂੰ ਉਹ ਡਿਸਟ੍ਰੀਬਿਊਟ ਕੀਤੀ ਹੋਈ ਹੈ। ਸੋ ਜਿਹੜੇ ਵੀ ਸੁਸਾਇਟੀ ਦੇ ਵਿੱਚ ਮੈਂਬਰ ਆਉਂਦੇ ਨੇ, ਜਿਹੜੇ ਜੁੜੇ ਹੋਏ ਨੇ ਸੁਸਾਇਟੀ ਦੇ ਨਾਲ, ਉਹਨਾਂ ਸਾਰਿਆਂ ਨੂੰ ਅਸੀਂ ਉਹੀ ਬੀਜ, ਉਹੀ ਦਵਾਈਆਂ ਜਾਂ ਉਹੀ ਫਰਟੀਲਾਈਜ਼ਰ, ਪੈਸਟੀਸਾਈਡਸ ਵਰਤਣ ਦੇ ਲਈ ਸਲਾਹ ਦਿੰਦੇ ਹਾਂ ਜਾਂ ਉਹੀ ਇੱਥੇ ਸੇਲ ਪਰਚੇਸ ਹੁੰਦੀ ਹੈ ਜਿਹੜੀ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈਗੀ ਹੈ। ਸੋ ਦੈਟ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਣੀ ਫਸਲ ਨੂੰ ਉਗਾਉਣਾ ਆ, 3 ਮਹੀਨੇ ਜਾਂ 4 ਮਹੀਨੇ ਦੀ ਮਿਹਨਤ ਤੋਂ ਬਾਅਦ ਇਹਨਾਂ ਨੂੰ ਇਹ ਨਾ ਲੱਗੇ ਕਿ ਉਹ ਠੱਗਿਆ ਜਾਂ ਮਹਿਸੂਸ ਕਰੋ, ਉਹਨਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ, ਤੁਹਾਡੇ ਨਾਲ ਉਹ ਸੰਪਰਕ ਕਰਕੇ ਪਹਿਲਾਂ ਜਾਣਕਾਰੀ ਜ਼ਰੂਰ ਲੈ ਲੈ। ਬਿਲਕੁਲ ਬਿਲਕੁਲ ਜੀ, ਬਿਲਕੁਲ, ਸਾਡਾ ਮੇਨ ਮੋਟਿਵ ਇਹੀ ਹੈ ਮਹਿਕਮੇ ਦਾ ਕਿ ਅਸੀਂ ਉਹਨਾਂ ਨੂੰ ਜਿਸ ਤਰ੍ਹਾਂ ਵੀ ਸਹੂਲਤ ਜਿਹੜੀ ਹੈਗੀ ਹੈ ਉਹ ਦੇ ਸਕੀਏ, ਜਿਹਦੇ ਲਈ ਅਸੀਂ ਯਤਨਸ਼ੀਲ ਹਾਂ। 24 ਘੰਟੇ 7 ਦਿਨ ਅਸੀਂ ਇਸ ਕੰਮ ਦੇ ਲਈ ਲੱਗੇ ਰਹਿੰਦੇ ਹਾਂ। ਸਾਡਾ ਜਿਹੜਾ ਪੂਰਾ ਸਟਾਫ ਹੈਗਾ ਹੈ, ਜਿਹੜਾ ਬੜਾ ਮਿਹਨਤੀ ਸਟਾਫ ਹੈਗਾ ਆ, ਉਹ ਵੀ ਲੱਗਿਆ ਰਹਿੰਦਾ ਹੈ ਕੰਮ ਦੇ ਵਿੱਚ। ਸੈਕਟਰੀ ਸਾਹਿਬਾਨ ਨੇ ਸਾਡੇ, ਇਹ ਤਾਂ ਪਿੰਡ ਦੇ ਵਿੱਚ ਹੀ ਰਹਿੰਦੇ ਨੇ, ਇਹ ਜਿਹੜੇ ਜਦੋਂ ਵੀ ਕੋਈ ਪਿੰਡ ਵਾਲਾ ਦਿਨੇ ਦੁਪਹਿਰੀ ਰਾਤੀ ਜਦੋਂ ਵੀ ਇਹਨਾਂ ਕੋਲ ਜਾਂਦਾ ਆ, ਕਦੀ ਵੀ ਇਹਨਾਂ ਨੂੰ ਨਾ ਨਹੀਂ ਕੀਤੀ ਜਾਂਦੀ, ਹਮੇਸ਼ਾ ਉਹਨਾਂ ਨੂੰ ਜਿਹੜੀ ਫੈਸਿਲਿਟੀ ਹੈ ਦਿੱਤੀ ਜਾਂਦੀ ਹੈ। ਸਰ, ਫਿਰ ਤੁਸੀਂ ਅਦਾਰੇ ਵੱਲੋਂ ਕਿਸਾਨਾਂ ਨੂੰ ਜਾਂ ਆਪਣੇ ਜਿਹੜੇ ਸੁਸਾਇਟੀ ਦੇ ਮੈਂਬਰ ਨੇ ਹੋਰ ਕੀ ਸਲਾਹ ਦੇਣਾ ਚਾਹੋਗੇ, ਕੀ ਕਹਿਣਾ ਚਾਹੁੰਦੇ ਹਾਂ? ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਜਿਹੜੇ ਮੈਂਬਰ ਹੈਗੇ ਨੇ ਉਹ ਸਾਡੇ ਸਹਿਕਾਰੀ ਸਭਾਵਾਂ ਜਿਹੜੀਆਂ ਉਹਨਾਂ ਦੇ ਪਿੰਡਾਂ ਵਿੱਚ ਬਣੀਆਂ ਹੈਗੀਆਂ ਨੇ, ਉਹਨਾਂ ਨਾਲ ਜੁੜਨ। ਉਹਨਾਂ ਦੇ ਜਿਹੜੀਆਂ ਵੱਖਰੀਆਂ ਵੱਖਰੀਆਂ ਸਰਕਾਰ ਦੀਆਂ ਪੋਲਿਸੀਜ਼ ਹੈਗੀਆਂ ਆ, ਉਹ ਸਭ ਤੋਂ ਪਹਿਲੇ ਜਿਹੜੀਆਂ ਸਾਡੇ ਮਹਿਕਮੇ ਦੇ ਥਰੂ ਇਹਨਾਂ ਸੁਸਾਇਟੀਜ਼ ਦੇ ਵਿੱਚ ਆਉਂਦੀਆਂ ਕਿਸਾਨਾਂ ਨੂੰ ਫੈਸਿਲੀਟੇਟ ਕਰਨ ਦੇ ਲਈ, ਸੋ ਦੈਟ ਉਹਨਾਂ ਨੂੰ ਉਹਨਾਂ ਬਾਰੇ ਪਤਾ ਲੱਗ ਸਕੇ, ਉਹ ਉਹਨਾਂ ਤੋਂ ਫੈਸਿਲਿਟੀ ਲੈ ਸਕਣ, ਉਹਨਾਂ ਤੋਂ ਲੋਨ ਜਿਹੜਾ ਹੈਗਾ ਆ ਜਿਹੜਾ ਉਹਨਾਂ ਨੂੰ ਮਿਲਦਾ ਸਬਸਿਡੀ ਦੇ ਵਿੱਚ, ਉਹਨਾਂ ਨੂੰ 3% ਜਿਹੜੇ ਸਬਵੈਂਸ਼ਨ ਜਿਹੜੀ ਆ ਲੋਨ ਦੇ ਵਿੱਚ ਦਿੱਤੀ ਜਾਂਦੀ ਹੈ, ਜਿਹੜਾ ਟਾਈਮ 'ਤੇ ਉਸਨੂੰ ਪੇ ਕਰਦਾ ਆ। ਸੋ ਜਿਹੜੀਆਂ ਵੀ ਸਰਕਾਰ ਦੁਆਰਾ ਫੈਸਿਲਿਟੀਜ਼ ਬਣਦੀਆਂ, ਜਿਹੜੀਆਂ ਮਸ਼ੀਨਾਂ ਆਉਂਦੀਆਂ ਨੇ, ਜਿਹੜੇ ਖਾਦ ਆਉਂਦੇ ਨੇ, ਬੀਜ ਆਉਂਦੇ ਨੇ, ਉਹਨਾਂ ਦੀ ਉਹ ਵਰਤੋਂ ਕਰਨ, ਸੋ ਦੈਟ ਉਹਨਾਂ ਦਾ ਜਿਹੜਾ ਜਿਹੜੀ ਫਸਲ ਹੈਗੀ ਆ ਹੋਰ ਵੀ ਵਧੀਆ ਜਿਹੜੀ ਆ ਅੱਗੇ ਤੋਂ ਤਿਆਰ ਹੋ ਕੇ ਅਤੇ ਉਹ ਮੰਡੀ ਦੇ ਵਿੱਚ ਵੇਚਣ ਲਈ ਉਹ ਆਪਣੀ ਭੇਜ ਸਕਣ। ਸੋ ਸਹਿਕਾਰਤਾ ਵਿਭਾਗ ਵੱਲੋਂ ਕਿਸਾਨਾਂ ਦੇ ਲਈ ਹੋਰ ਮੈਂਬਰਾਂ ਦੇ ਲਈ ਕੀ ਕੁਝ ਸਹਾਇਤਾ ਕੀਤੀ ਜਾ ਸਕਦੀ ਹੈ ਉਹਨਾਂ ਦੇ ਸਹਾਇਕ ਧੰਦਿਆਂ ਦੇ ਵਿੱਚ, ਸੋ ਸਾਰੀ ਜਾਣਕਾਰੀ ਤੁਸੀਂ ਸਾਡੇ
तो कदे भी कोई काम करना है जरूर अपने मारां दे नाल सलाह करके उसनों अगे करो ता कि सानू बाद विच नुकसान ना होवे, वधिया साडा कामकार जो है प्रफुल्लित हो सके। तो देखते रहो हमेशा, तो शेयर कर दिओ तुहाडे सारयां दे नाल। रविंदर सिंह बजीदवर, कमलजीत सिंह बरसाल पर, मेरे सीनियर पत्रकार पंडित अमित भारद्वाज जी, खालसा टीवी चैनल न्यू चंडीगढ़।